ਵੈਜੀਟੇਰੀਅਨ ਨੋਨ ਵੈਜੀਟੇਰੀਅਨ। ਹਾਂਜੀ, ਕਿਹੜਾ ਵਧੀਆ ਤੇ ਨਿਊਟ੍ਰੀਸ਼ੀਅਸ, ਹਾਂਜੀ, ਕਿਹੜਾ ਕੀ ਜ਼ਿਆਦਾ ਨਿਊਟ੍ਰੀਸ਼ਨ ਆ। ਤੇ ਦੈਨ ਅਗੇਨ ਜੇ ਬੰਦਾ ਫਿਟਨੈਸ ਵੱਲ ਜਾਣਾ ਚਾਹੁੰਦਾ ਤਾਂ ਬੰਦਾ ਕਹਿੰਦਾ ਯਾਰ ਮੈਨੂੰ ਮੇਰਾ ਪ੍ਰੋਟੀਨ ਨਹੀਂ ਮਿਲ ਰਿਹਾ ਪੂਰਾ। ਇੱਦਾਂ ਦੇ ਹੈਗੇ ਆ ਲੋਕ ਜਿਹੜੇ ਸੋਚਦੇ ਨੇ ਕਿ ਹਾਂ ਸਿਰਫ ਨੋਨ ਵੈਜ ਹੀ ਵਧੀਆ ਜਾਂ ਵੈਜੀਟੇਰੀਅਨ ਵਧੀਆ, ਉਹਨਾਂ ਬਾਰੇ ਦੱਸੋ। ਹੁਣ ਇਹਦਾ ਅਗੇਨ ਆਨਸਰ ਮੈਨੂੰ ਥੋੜਾ ਲੰਬਾ ਦੇਣਾ ਪੈਣਾ ਕਿਉਂਕਿ ਬੜੀ ਤੁਸੀਂ ਰਿਸਰਚ ਵੇਖੀ ਹੋਣੀ ਆਨਲਾਈਨ, ਕਾਫੀ ਲੋਕੀ ਕਹਿੰਦੇ ਹੈ ਕਿ ਮੀਟ ਮਾੜਾ ਵੈਜੀਟੇਰੀਅਨ ਹੋ ਜਾਓ ਫੇਰ ਨਾ। ਪਰ ਜੇ ਤੁਸੀਂ ਕੰਪਲੀਟ ਪ੍ਰੋਟੀਨ ਅਮੀਨੋ ਐਸਿਡਸ ਦਾ ਬਣਿਆ ਹੁੰਦਾ, ਜੇ ਤੁਸੀਂ ਕੰਪਲੀਟ ਪ੍ਰੋਟੀਨ ਦੀ ਗੱਲ ਕਰਦੇ ਜੇ ਨਾ, ਉਹ ਤੁਹਾਨੂੰ ਉਹਦੀ ਮਾਤਰਾ, ਕੰਪਲੀਟ ਪ੍ਰੋਟੀਨ ਦੀ ਮਾਤਰਾ ਮੀਟਸ ਦੇ ਵਿੱਚ ਹਾਇਰ ਆ। ਓਕੇ, ਸੋ ਆਪਾਂ ਜੇ ਪਿਓਰ ਬੋਡੀ ਬਿਲਡਿੰਗ ਤੋਂ ਗੱਲ ਕਰੀਏ ਫਿਰ ਆਫ ਕੋਰਸ ਤੁਹਾਨੂੰ ਦੋਵੇਂ ਚੀਜ਼ਾਂ ਮਿਕਸ ਕਰਕੇ ਖਾਣੀ ਚਾਹੀਦੀਆਂ। ਰੈਡ ਮੀਟਸ ਆਫ ਕੋਰਸ ਚਿਕਨ ਬ੍ਰੈਸਟ ਐਂਡ ਫਿਸ਼ ਤੇ ਵੈਜੀਟੇਰੀਅਨ ਫੂਡਸ। ਪਰ ਜੇ ਤੁਹਾਡੇ ਰਿਲੀਜੀਅਸ ਬਲੀਫਸ ਅਲਾਓ ਨਹੀਂ ਕਰਦੇ ਜਾਂ ਤੁਸੀਂ ਖੁਦ ਡਿਸੀਜਨ ਲਿਆ ਕਿ ਤੁਸੀਂ ਸਿਰਫ ਵੈਜੀਟੇਰੀਅਨ ਫੂਡ ਖਾਣਾ ਚਾਹੁੰਦੇ ਜੇ, ਤੁਸੀਂ ਆਪਣਾ ਪ੍ਰੋਟੀਨ ਗੋਲ ਹਿੱਟ ਕਰ ਸਕਦੇ ਜੇ। ਪਰ ਉਸ ਪ੍ਰੋਟੀਨ ਗੋਲ ਦੀ ਜਿਹੜੀ ਡੈਂਸਿਟੀ ਕਹਿ ਲਓ, ਪ੍ਰੋਟੀਨ ਦੀ ਕੰਪਲੀਟ ਹੋਲਨੈਸ, ਉਹ ਤੁਸੀਂ ਮੀਟ ਨਾਲ ਕੰਪੇਅਰ ਨਹੀਂ ਕਰ ਸਕਦੇ। ਹੁਣ ਕਈ ਲੋਕੀ ਅਗੇਨ ਤੁਸੀਂ ਵੇਖਿਆ ਯਾਰ ਆਹ ਬੰਦਾ ਤੇ ਨੈਚੁਰਲ ਬੋਡੀ ਵੈਜੀਟੇਰੀਅਨ ਬੋਡੀ ਬਿਲਡਰ ਆ ਵਿਦਆਊਟ ਨੇਮਿੰਗ ਨੇਮਸ। ਤੇ ਹੁਣ ਇੱਕ ਵੈਜੀਟੇਰੀਅਨ ਬੋਡੀ ਬਿਲਡਰ ਔਨ ਸਟੀਰੋਇਡਸ is 50 times better than someone who's not on steroids eating meat. So upon all, it's like comparing a G-Wagon and a Tata Safari.